ਤੋਂ ਵੀ ਲੇਟ ਹੋ ਗਏ ਨਵੀਂ ਬਿਆਨੀ ਦਾ ਜ਼ਿਆਦਾ ਭਰਦਾ ਕਿਹੜਾ ਇਹ ਆਹ ਵਾਲਾ ਬੜੀ ਜਲਦੀ ਭਰ ਜਾਂਦਾ ਕਿਨਮੈਨ ਪਤਾ ਹੈ ਨਾ ਕਿਨਮੈਨ ਹੋਈ ਜਾਂਦੀ ਹੈ 4 ਘੰਟੇ ਹੋ ਗਏ ਲਗਾਤਾਰ ਜੇ ਪ੍ਰੋਪਰ ਪਵੇ ਸਹੀ ਤਰੀਕੇ ਨਾਲ ਫਿਰ ਤਾਂ ਘੰਟਾ ਹੀ ਹੈ ਘੰਟਾ ਹੀ ਬਹੁਤ ਹੈ ਸਿਰਕੀ ਵੀ ਮੰਦਰ ਨਾ ਤਾਂ ਭਰਿਆ ਹੋਊਗਾ ਜਿਸ ਹਿਸਾਬ ਨਾਲ ਪਿਆ ਹੋਊਗਾ ਸਿੱਕੀ ਬਾਜ਼ਾਰ ਹਾਂ ਨਹੀਂ ਭਰਿਆ ਹੋਊਗਾ ਜੇ ਭਰਿਆ ਹੋਇਆ ਫਿਰ ਇੱਧਰੋਂ ਚੱਲ ਵੜਦੇ